साल 2024 लोकसभा चोणां दी हुंकार भरी जा रही है। कौमी पद्धर ते करार हो रहे ने ते पंजाब च कांग्रेस ते आम आदमी पार्टी गिर गई है। अकाली दल ने कौमी पद्धर ते कांग्रेस ते आम आदमी पार्टी दे गठजोड़ ते सवाल खड़े कीते ने। अकाली दल दे प्रधान सुखबीर सिंह बादल ने ट्वीट करदे हुए राहुल गांधी, केजरीवाल ते भगवंत मान ते निशाना साधिया। सुखबीर ने ट्वीट कर लिखिया कि दिल्ली तों फिरदियां तारां दे नाल इह सारे हुण कठपुतली नाच करदे हुए दिखाई देणगे अते देश दे बाकी हिस्सिआं दे विच केजरीवाल ते राहुल गांधी दा प्रचार करन दे लई पंजाबी ਦੇ ਅਹਿਮ ਹਿੱਤਾਂ ਨੂੰ ਪਾਸੇ ਕੀਤਾ ਜਾਵੇਗਾ। ਪੰਜਾਬ ਨੂੰ ਹੜਾਂ ਚ ਲਵਾਰਿਸ ਛੱਡ ਮੁੱਖ ਮੰਤਰੀ ਮਾਨ ਇਹ ਤਮਾਸ਼ਾ ਕਰਦੇ ਨਜ਼ਰ ਆਉਣਗੇ। ਕੱਲ ਤੱਕ ਇੱਕ ਦੂਜੇ ਨੂੰ ਗਾਲਾਂ ਕੱਢਣ ਵਾਲੀਆਂ ਇਹਨਾਂ ਕਠਪੁਤਲਿਆਂ ਚ ਕਿਸੇ ਚ ਵੀ ਹਿੰਮਤ ਨਹੀਂ ਕਿ ਉਹ ਪੰਜਾਬ ਦੇ ਵਾਰਿਸ ਸ਼੍ਰੋਮਣੀ ਅਕਾਲੀ ਦਲ ਵਿਰੁੱਧ ਸਟੇਜ ਸਾਂਝੀ ਕਰਨ ਲਈ ਮਜਬੂਰ ਹੋਣਗੇ ਤੋ ਆਪਣੇ ਅਕਾਵਾਂ ਨੂੰ ਕਹਿ ਸਕਣ ਕਿ ਉਹ ਇੱਕ ਦੂਜੇ ਦੀਆਂ ਅੱਖਾਂ ਚ ਅੱਖਾਂ ਪਾ ਕੇ ਵੀ ਨਹੀਂ ਵੇਖ ਸਕਦੇ। ਇਸ ਲਿਖਤ ਦੇ ਨਾਲ ਸੁਖਬੀਰ ਬਾਦਲ ਨੇ ਪੋਸਟਰ ਵੀ ਸ਼ੇਅਰ ਕੀਤਾ ਹੈ ਜਿਸ ਚ ਆਪ ਤੇ ਕਾਂਗਰਸ ਦੇ ਲੀਡਰਾਂ ਦੀਆਂ ਫੋਟੋਆਂ ਨੇ ਤੇ ਲਿਖਿਆ ਪੁੱਤ ਦਿੱਲੀ ਦੇ। ਦਰਅਸਲ ਲੋਕ ਸਭਾ ਚੋਣਾਂ ਸਾਲ 2024 ਦੇ ਲਈ ਪਹਿਲਾਂ ਤੋਂ ਹੀ 26 ਸਿਆਸੀ ਪਾਰਟੀਆਂ ਦੇ ਵੱਲੋਂ ਇੱਕ ਮਹਾਂਗਠਜੋੜ ਬਣਾਇਆ ਗਿਆ ਜਿਸ ਦਾ ਨਾਮ ਇੰਡੀਆ ਰੱਖਿਆ ਗਿਆ। ਇਸ ਚ ਮੁੱਖ ਤੌਰ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਸ਼ਾਮਿਲ ਹੈ। ਇਸ ਮਹਾਂਗਠਜੋੜ ਕਰਕੇ ਪੰਜਾਬ 'ਚ ਸਿਆਸੀ ਹਲਚਲ ਵੀ ਬਦਲੀ ਬਦਲੀ ਅਤੇ ਤੇਜ਼ ਹੁੰਦੀ ਦਿਖਾਈ ਦੇ ਰਹੀ ਹੈ ਕਿਉਂਕਿ ਨੈਸ਼ਨਲ ਪੱਧਰ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਇੱਕ ਹੋ ਗਈ ਹੈ ਪਰ ਪੰਜਾਬ ਪੱਧਰ ਤੇ ਦੋਵਾਂ ਪਾਰਟੀਆਂ ਦਾ ਕੀ ਬਣੇਗਾ।